चलो गाइस वेलकम बैक टू न्यू व्लॉग। ते आज मोटर ते आए, आज व्लॉग ही होगा। रेसिपियां तो रोज होंदियां, तुहाडे पिछे आवाज आउंदी नहीं। तोते आ गए, एक तोता इत्थे तार ते बह के मर गया हैगा। ते ओ देखो तोते किड्डे एंजॉय करदे पए इत्थे मोटर ते। असीं आए आ देखो इधर आ रूटा वीटर ना थोड़ी जी पैली वाई सी ओह परे, क्योंकि मिर्च शिमला मिर्च दी पनीरी बीजनी आ। ते तोते इत्थे इन्ना एंजॉय करदे पए ना, सच्ची दसां गए इत्थे बह गया, ओह ते बह गया। ते मैं सगों उधर रिकॉर्ड नहीं कीता, फोन आ गया विच। हो गए इन्ना चोई इन्दे ते तार ते बैठा ही तो जड़ा मैं नप के आया तां मर गया। ते इत्थे पिया होया सी ओह ते बाकी ना उत्ते बहुत इत्थे सच्ची दसां ना ये कोई पता नहीं अज डिग्गा लगदा डैडी। सोचा भी इत्थे ना आपां चुल्हा इक होर बनावांगे मोटर ते। आह चुल्हा इत्थे अज लिपण आवांगे चुल्हा, पहलां तां जिहड़ा चुल्हा लिप दांगे घैंट जिहा। ते इक क्योंकि इत्थे रेसिपियां ते बनदियां, इक इत्थे चुल्हा बना देना आपां खुद बनाउणा अज आवांगे असीं बनाउण। ते इधर जिहड़ा वा इत्थे अज शिमला मिर्च दी पनीरी बीजनिया, बैड बुड तैयार करने आ, ते सब कुछ करना इत्थे। विच सिड़ती आ करपैल विच गंदी हो जानी हुण। चलो बई हुण ना नाली नूली लाल के नाली तां लिआंदी आ वी मिर्चां नूं थोड़ा थोड़ा पानी मतलब उत्तों पाउणा हुंदा ना, पराली परूली दे के है ना। तुहानूं पे दस दिआं किद्दां किद्दां मिर्चां दी पनीरी बीजी जांदी आ। चलो बई इत्थे सैटअप लग गया, पहलां ना रोटी खा लईए घरे जाके, नाल रोटी डैडी दी लै आईए। चलो रोटी खा आईए पहलां घरे, तो फिर आप इत्थे आण के मिर्चा किद्दां बीजनियां वा। इह कईआं जिहड़े बीजदे उहनां नूं तां पता ही आ, पर साडा तरीका देखिओ। आह देखो चौल दे नाल कढ़ी आपां खा लईए, भुख लगी होई सीगी। ते बाद च आपां जाणा मोटर ते, चुल्हे उत्थे बनाउणे आ। ते उत्थे आपां उहनां नूं पोचा वी फेर दांगे वधिया घैंट जिहा, नूं लिप देणे चंगी तरहां चीकनी मिट्टी नाल। मम्मी हुण कहिंदे वी हैगा पोचा घरे, इह लभ गिआ पोचा। पोचा ही आ, हाई आ, हाई आ। इह अंडरग्राउंड हाउस विच वी गाइस फेरिआ सीगा। ते चल मम्मी दो ही बहुत आ हैना। मोटर तो चुल्हिया के उपर फेर देंगे ये रंग है, दे दे मम्मी इनू कुछ। दुकान पर चलिया ही लैन मैं स्पैशल, अं मतलब मोटर तो चुल्हे टुट टुट चुके ना, रेसिपियां बनाई दी फिर कुछ उत्ते लभदा नहीं बनाउण नूं। इस करके स्पैशल पहले चुल्हे बनावांगे उत्थे, ते नाले उन्हां नूं लिप दांगे, नाले उन्हां नूं आ रंग भी फेर देंगे। को इधर रोसको वेखदा पिया, किनू वेखदा रजी, तेनू वेखदा पिया। ये कि इनू की दे दे कुछ खाण नूं। ਤੇ ਆ ਅਸੀਂ ਦੇਣ ਚੱਲੇ ਹਾਂ ਡੈਡੀ ਨੂੰ, ਇਹਦੇ 'ਚ ਰੋਟੀ ਪੈਕ ਕੀਤੀ ਆ ਬਈ। ਅਤੇ ਡੈਡੀ ਨੇ ਰੋਟੀ ਮੋਟਰ 'ਤੇ ਖਾਣੀ ਉੱਥੇ, ਅਸੀਂ ਨਾਲੇ ਡੈਡੀ ਹੋਣਾਂ ਨਾਲ ਉਹ ਵੀ ਬਜਾਉਣੀ ਨਾ ਸ਼ਿਮਲਾ ਮਿਰਚ ਦੀ ਪਨੀਰੀ। ਚੱਲ ਇਹਨੂੰ ਆ ਮੈਨੂੰ ਕੁਛ ਪਾਉਣਾ ਵਾ, ਦੇਖੋ ਕਿੱਡਾ ਘੈਂਟ ਲੱਗਦਾ। ਨਹਾਉਣਾ ਵੀ ਆ ਕਿਸੇ ਦਿਨ ਕਾਕਾ, ਨਹਾਈਏ? ਨਹੀਂ ਨਹੀਂ ਨਹਾਉਂਦੇ, ਆ ਜਾ ਇੱਧਰ ਆ ਜਾ, ਨਹੀਂ ਨਹਾਉਂਦੇ। ਲੈ ਨਹੀਂ ਨਹੀਂ ਨਹਾਉਣਾ ਕਿਉਂ, ਨਹਾਉਣਾ ਤਾਂ ਹੈ ਹੀ ਨਹੀਂ, ਮੈਲ ਜਿੰਨੀ ਮਰਜ਼ੀ ਜੰਮੀ ਰਵੇ ਨਹਾਉਣਾ ਥੋੜ੍ਹੀ ਆ ਨਾ। ਨਹੀਂ ਇਹਦੇ 'ਚ ਫੀਡ ਪਾ ਦਿਆ ਕਰ ਜਾਂ। ਅੱਜ ਸਾਰੇ ਜਣੇ ਕਹਿਣ ਡਿਆ ਕਿ ਆਹ ਜਿਹੜੀ ਪਾਈ ਨਹੀਂ ਕੋਟੀ, ਬਹੁਤ ਗਰਮੀ ਨਹੀਂ ਤੈਨੂੰ ਲੱਗਦੀ? ਸਾਰੇ ਜਿੰਨੇ ਵੀ ਜਾਣੇ ਮੰਮੀ ਨੇ ਵੀ ਕਹਿਤਾ, ਪਰ ਇਹ ਪਤਲੀ ਆ। ਹੁਣ ਮੈਨੂੰ ਲੱਗਦਾ ਕਮੈਂਟ 'ਚ ਵੀ ਕਹਿਣਾ ਸੀ, ਮੈਂ ਤਾਂ ਵਿੱਚ ਹੀ ਕਲੀਅਰ ਕਰਦਾ ਇਹ ਪਤਲੀ ਬਹੁਤ ਆ। ਕੋਈ ਨਹੀਂ, ਮੋਟੀ ਮੋਟੀ ਹੈਗੀ, ਇਹਨੂੰ ਮਿਲ ਜਾਣਾ ਵਾ। ਇਹਨੇ ਵੀ ਮੇਰੇ ਰੰਗ, ਇਹਦਾ ਰੰਗ ਆ ਮੇਰੀ ਕੋਟੀ ਵਰਗਾ। ਆਪਾਂ ਮੋਟਰ 'ਤੇ ਚੱਲਦੇ ਹਾਂ, ਆਪਣਾ ਆ ਗਿਆ ਮੋਟਰ ਵਾਲਾ ਰਾਹ। ਆ ਬਈ ਰਾਹ ਵਾ, ਅਤੇ ਜਿੱਥੋਂ ਦੀ ਆਪਾਂ ਰੋਜ਼ ਆਈਦਾ, ਇੱਥੇ ਸਦਾ ਆਈਦਾ। ਕਈ ਵਾਰੀ ਮੀਂਹ ਪੈ ਜਾਂਦਾ, ਗਿੱਲਾ ਹੋ ਜਾਂਦਾ। ਤੇ ਚਲੋ ਪਹੁੰਚ ਗਏ ਉੱਥੇ, ਤੁਹਾਨੂੰ ਦੋ ਤੋਤੇ ਜ਼ਰੂਰ ਦਿਖਣਗੇ ਸ਼ਾਇਦ, ਮੇਰੇ ਹਿਸਾਬ ਨਾਲ ਬਹੁਤ ਤੋਤਾ ਸੀ ਇੱਥੇ ਆਇਆ ਸਵੇਰੇ। ਮੋਟਰ ਦਾ ਨਜ਼ਾਰਾ ਦੇਖੋ ਇੱਧਰ, ਅਤੇ ਮੋਟਰ ਚੱਲਦੀ ਪਈ ਆ, ਅਤੇ ਇੱਧਰ ਆਹ ਰੂੜੀ ਦੇ ਵਿੱਚ ਰਲਾ ਕੇ ਸਾਰਾ ਕੁਛ ਛਾਣ ਕੇ ਪਾਉਣਾ ਨਾ ਜਦੋਂ ਮਤਲਬ ਬੀਬੂ, ਉਹ ਤੁਹਾਨੂੰ ਬਾਅਦ ਪ੍ਰੋਸੈਸ ਦੱਸਦੇ ਹਾਂ। ਡੈਡੀ ਇੱਥੇ ਰੋਟੀ ਫਿਰ ਕਿਵੇਂ ਆ? ਆਹ ਸਬਜ਼ੀ ਕਾਹਦੀ ਆ? ਅਮਰਤੀ ਹੋਣੀ ਸੱਚ ਦਾਲ ਲੱਗਦੀ ਹੈ, ਦਾਲ ਆ ਤਾਂ ਅਮਰਤੀ ਵੀ ਬਣਾਈ ਅਮਰਤੀ ਆ। ਪਰ ਹੁਣ ਮੋਟਰ ਤੇ ਮਜ਼ਾ ਆਉਣਾ ਰੋਟੀ ਖਾਣ ਦਾ ਹਨਾ, ਘਰ ਦੇ ਨਾਲ ਮੋਟਰ ਤੇ ਸੁੱਕ ਜਾਈ ਲੱਗਦੀ ਆ ਥੋੜੀ ਜਿਹੀ। ਅੰਦਰ ਸੱਪ ਨਿਕਲਿਆ? ਸੱਪ ਇੱਥੇ ਕਿਤੇ ਰਹਿ ਜਾਂਦਾ, ਅੰਦਰ ਸੱਪ ਵੀ ਰਹਿੰਦਾ ਵਾ। ਇੱਧਰ ਡੈਡੀ ਨੇ ਸੱਪ ਪਾ ਲਿਆ ਹੋਇਆ ਫਣੀਅਰ। ਡੈਡੀ ਗੱਲ ਤਾਂ ਮਾੜੀ ਵਾ, ਇਹ ਸੱਪ ਨਹੀਂ ਪਾਲਣੇ ਚਾਹੀਦੇ। ਡੈਡੀ ਕਿਹੜਾ ਫਣੀਅਰ ਪਾ ਲਿਆ ਵਾ, ਕਿ ਦੂਜਾ ਹੀ ਆ? ਹੈਂ ਹੁਣ ਮੈਂ ਅੰਦਰੋਂ ਸਫਾਈ ਕੀਤੀ ਆ ਇੱਕ ਵਾਰੀ ਸੱਪ ਦਾ ਕਰਕੇ ਹੀ। ਇਹਦੇ ਨਾ ਥੱਲੇ ਜਾਂ ਤਾਂ ਪੱਥਰ ਲਵਾ ਦੇਵੇ ਅਤੇ ਜਾਂ ਢਾਹ ਦੇਵੇ, ਰੋ ਕੰਮ ਹੀ ਆ, ਜਾਂ ਨਵੀਂ ਬਣਾ ਦੇਵੇ। ਅਤੇ ਬਾਕੀ ਨਾ ਇੱਥੇ ਹੁਣ ਸੱਪ ਦਾ ਇਹ ਵੀ ਡਰ ਆ ਹਨਾ, ਸਮਾਨ ਕੱਢਿਆ ਬਾਹਰ ਸਾਰਾ। ਅਤੇ ਹੁਣ ਅਸੀਂ ਸੋਚਿਆ ਵੀ ਆਹ ਡੈਡੀ ਕੀ ਅੰਦਰੋਂ ਸਮਾਨ ਕੱਢਿਆ ਇੰਨਾ? ਅੱਛਾ ਆਹ ਪਲਾਸਟਿਕ ਵੇਚ ਦੇਣੀ ਸੀ ਸਗੋਂ ਕਵਾੜੀਆਂ ਨੂੰ। ਅਤੇ ਆਹ ਹੁਣ ਆਪਾਂ ਚੁੱਲ੍ਹਾ ਵੀ ਲਿਪ ਕੇ ਜਾਵਾਂਗੇ ਅੱਜ, ਹੈ ਨਾ ਇਹਨੂੰ ਇਹਨੂੰ ਪਹਿਲਾਂ ਲਾ ਕੇ ਮਿੱਟੀ, ਫਿਰ ਉੱਤੇ ਰੰਗ ਜਿਹਾ ਵੀ ਕਰ ਜਾਣਾ, ਫਿਰ ਇੱਕ ਇੱਥੇ ਕੁ ਬਣਾਵਾਂਗੇ ਚੁੱਲ੍ਹਾ, ਦੋ ਚਾਹੀਦੇ ਆ। ਤੇ ਗਾਇਸ ਹੁਣ ਆਪਾਂ ਕਰਦੇ ਪਏ ਆ ਮਿੱਟੀ ਨੂੰ ਐ ਚੰਗੀ ਤਰ੍ਹਾਂ ਘੋਲ ਤਿਆਰ ਕਰ ਲਈਏ, ਜਿਹੜਾ ਆਪਾਂ ਚੁੱਲ੍ਹਿਆਂ ਤੇ ਲਾਉਣਾ ਵਾ, ਤੇ ਜਿਸ ਕਾਰਨ ਅੱਜ ਪੂਰੇ ਫੋਕਸ 'ਚ, ਕਿਉਂਕਿ ਦੇਖੋ ਚੁੱਲ੍ਹਿਆਂ ਦਾ ਅਸੀਂ ਇੱਦਾਂ ਬਣਾਈਦੇ ਜਦੋਂ ਕੁਛ ਵੀ ਰੈਸਪੀ ਬਣਾਈਦੀ ਨਾ, ਇੱਟਾਂ ਵਾਲੇ ਗੰਦੇ ਜੇ। ਮੈਂ ਕਿਹਾ ਅੱਜ ਲਿਪ ਵੀ ਦੇਈਏ, ਵੇਖੋ ਨਾਲੇ ਮੋਟਰ ਤੇ ਗੰਦ ਵੇਖੋ, ਚੈੱਕ ਕਰੋ
ਦਵਾਈਆਂ ਦਵਾਈਆਂ ਕਿੱਦਾਂ ਖਲਾਰੀਆਂ ਪਈਆਂ ਇਹ ਵੀ ਅੱਜ ਅਸੀਂ ਸਫਾਈ ਕਰਾਂਗੇ ਆ ਅੰਦਰ ਚੋਂ ਗੰਦ ਕੱਢਿਆ ਦਵਾਈਆਂ ਦਵਾਈਆਂ ਜੋ ਵੀ ਸਿਸਟਮ ਤੇ ਇਹ ਸਾਰੀ ਅੱਜ ਇਹ ਵੀ ਆਪਾਂ ਸਫਾਈ ਕਰਾਂਗੇ ਇੱਥੇ ਬਹੁਤ ਗੰਦ ਆ ਸੱਪ ਤਾਪੇ ਆਉਣੇ ਹੀ ਆ टाइम नहीं लगता ही इन्हां नूं लिपण दा रेसिपियां विचारियां ते रोज बनाउणियां ते लिपणे है ना चलो बी देखो लिपिया गया एक बारी ए थोड़ा सुक जाए फिर आपां इहनू रंग करांगे चंगी तरह मतलब चुल्हा एडजस्ट करन रेडी करदा पिया सानू इट्टां उट्टां नहीं लभियां ते ए देखो आपदे ही तरीके दे नाल एक पुराना उहनां दा पिया सी भइयां दा चुल्हा टुट्टा होया मिट्टी दा माड़ी मोट उहदी शेप आपां मिल गई उहनू ही खड़ी खुड़ी करके घैंट लिप देना आपां तरीका चुल्हा बणाउण दा बाकी ए चकमा नहीं चलो पिया पिया ही वधिया इत्थे पिया रहे ना चाहीदा वी इत्थे की सीगा इक दो चुल्हे चाहीदे मिट्टी थोड़ी उच्चा करना पैना है ना हां वाह बन गया चूल्हा एक इधरले बन्ने वो वधिया बात इधरले बन्ने थोड़ी प्रॉब्लम आ किवें आ हुण ਤੋਤੇ ਪੱਤੇ ਸੱਟੀ ਆਉਂਦੇ ਉੱਤੋਂ ਚਲੋ ਅਸੀਂ ਦੋ ਚੁੱਲ੍ਹੇ ਬਣਾਤੇ ਆ ਇੱਥੇ ਵਧੀਆ ਤੇ ਆਪਾਂ ਇਹਨਾਂ ਨੂੰ ਬਾਹਰ ਰੰਗ ਵੀ ਕਰਨਾ ਵਾ ਪੋਚਾ ਫੇਰਨਾ ਆਪਾਂ ਡੈਡੀ ਨੇ ਮੋਟਰਸਾਈਕਲ ਲੈ ਗਿਆ ਇਸ ਕਰਕੇ ਮੈਨੂੰ ਲੱਗਦਾ ਤੁਰ ਕੇ ਜਾਣਾ ਪੈਣਾ ਘਰੇ ਫੋਨ ਦੀ ਬੈਟਰੀ ਵੀ ਹੁਣ 5% ਆ ਤੇ ਘਰੇ ਜਾਣਾ ਪੈਣਾ ਨਾਲੇ ਚਾਰਜ ਹੋ ਜੂਗਾ ਫੇਰ ਆਵਾਂਗੇ ਮੋਟਰ ਤੇ ਵੈਸੇ ਸਾਡੀ ਮੋਟਰ ਅਸੀਂ ਤੁਰ ਕੇ ਆਏ ਬਈ ਕਿਲੋ ਕੁ ਮੀਟਰ ਦੂਰ ਸਾਡੀ ਪੈ ਹੀ ਜਾਂਦੀ ਮੋਟਰ ਤੈਂ ਸੈਰ ਹੋ ਗਈ ਚੱਲ ਤੁਰ ਕੇ ਆਉਣਾ ਪਿਆ ਮੋਟਰਸਾਈਕਲ ਡੈਡੀ ਪਤਾ ਨਹੀਂ ਕਿੱਥੇ ਲੈ ਗਏ ਸੀਗੇ ਤੇ ਹੁਣ ਆਪਾਂ ਚਾਰਜ ਹੋ ਜਾਵੇ ਫੋਨ ਫਿਰ ਆਪਾਂ ਜਾਵਾਂਗੇ ਨਾਲੇ ਚੁੱਲ੍ਹੇ ਸੁੱਕ ਜਾਣਗੇ ਨਾਲੇ ਉਹਨਾਂ ਨੂੰ ਰੰਗ ਕਰ ਦਾਂਗੇ ਨਾਲੇ ਉੱਥੇ ਮਿਰਚਾਂ ਦੀ ਪਨੀਰੀ ਵੀ ਵੇਚਣੀ ਉਹ ਵੀ ਵੇਚ ਦਾਂਗੇ ਇੱਥੇ ਗਾਇਸ ਸ਼ਿਮਲਾ ਮਿਰਚਾਂ ਲਈ ਬੈੱਡ ਬਣਨ ਲੱਗੇ ਲੰਮੀਆਂ ਤੇ ਸ਼ਿਮਲਾ ਮਿਰਚਾਂ ਲਈ ਬੈੱਡ ਬਣਨ ਲੱਗੇ ਬੈੱਡ ਤੇ ਅੱਜ ਤੋਂ ਸੌਣਗੀਆਂ ਉਹ ਆਰਾਮ ਨਾਲ ਇੱਥੇ ਰਸੋਈ ਹੁੰਦੀ ਸੀ ਦੇਖੋ ਤੇ ਇੱਥੇ ਹੁਣ ਕਿੱਦਾਂ ਸਿਸਟਮ ਹੋ ਗਿਆ ਤੇ ਆਹ ਰਹਿ ਗਿਆ ਕੱਲਾ ਐਦਾ ਕੀ ਕਰਨਾ ਵਾ ਚੈੱਕ ਕਰੋ ਬਈ ਮੌਸਮ ਦੇਖੋ ਕਿੱਡਾ ਸੋਹਣਾ ਮੌਸਮ ਆ ਹਰਾ ਭਰਾ ਤੇ ਨਜ਼ਾਰਾ ਵਾ ਹਵਾ ਹੁੰਦੀ ਠੰਡੀ ਹੈ ਇਧਰੋਂ ਤੇ ਇੱਥੇ ਬੈਠੀ ਹੋਈ ਮਜ਼ੇ ਨਾਲ ਇੱਧਰ ਅਸੀਂ ਕੰਮ ਲੱਗੇ ਹੋਏ ਆ ਵੇਖ ਲਓ ਹੁਣ ਖਾਦ ਪਾਉਣੇ ਪੈਣ ਦੇਖੋ ਬਈ ਇੱਥੇ ਬੈੱਡ ਬਣ ਲੱਗਾ ਦੇਖਿਓ ਹੁਣ ਕਿੱਦਾਂ ਬੈੱਡ ਬਣਾਉਣਾ ਬੈੱਡ ਦੇ ਉੱਪਰ ਬਾਈ ਪਨੀਰੀ ਭੇਜਣੀ ਆ ਬੈੱਡ ਬਣ ਰਿਹਾ ਗਾਇਸ ਬੈੱਡ ਮਿਰਚਾਂ ਦਾ ਸਿੰਪਲ ਹੀ ਆ ਕੰਮ ਚਲੋ ਗਾਇਸ ਤੇ ਹੁਣ ਆਪਾਂ ਜਿਹੜਾ ਪੋਚਾ ਵਾ ਉਹ ਲਾਉਣ ਲੱਗੇ ਉੱਤੇ ਚੁੱਲ੍ਹਿਆਂ ਦੇ ਮਿੱਟੀ ਪਾਲ ਕੇ ਮੈਂ ਕਿਹਾ ਪਹਿਲਾਂ ਮਿੱਟੀ ਦੇ ਵਿੱਚ ਘੋਲ ਤਿਆਰ ਕਰ ਲਈਏ ਖਸਖਾਸ ਪਾ ਦਗੇ ਵਿੱਚ ਦੇਖਿਓ ਹੁਣ ਕਲਰ ਕਿੱਡਾ ਘੈਂਟ ਆਉਂਦਾ ਚੁੱਲ੍ਹਿਆਂ ਨੂੰ ਦੋਵਾਂ ਨੂੰ ਆਪਾਂ ਲਾ ਦੇਣਾ ਹਨਾ ਤੇਰਾ ਕਿਵੇਂ ਆ ਹੈਂ ਵਾਓ ਜਿਹੜਾ ਬਚ ਗਿਆ ਰੰਗ ਇੰਨਾ ਉਹ ਕਿੱਥੇ ਫੇਰਾਂਗੇ ਉਹ ਵੇਖਾਂਗੇ ਬਾਅਦ ਚ ਇੱਥੇ ਰਹਿਣ ਦਾਂਗੇ ਪਹਿਲਾਂ ਇੱਕ ਵਾਰੀ ਤਾਂ ਫੇਰ ਕੇ ਹਾਂ ਇਹ ਕੰਮ ਹੀ ਹੋਣਾ ਇੱਦਾਂ ਹੀ ਲਾਉਂਦੀਆਂ ਨੇ ਨਾ ਬੁੜੀਆਂ ਚੁੱਲ੍ਹੇ ਨੂੰ ਲੁੱਕ ਪਾ ਦੇ ਚਲੋ ਜੀ ਵੜਤਾ ਸੋਹਣੇ ਤਾਂ ਬਣਾਈਏ ਰੋਜ਼ ਵਿਚਾਰਿਆਂ ਨੂੰ ਯੂਜ਼ ਕਰੀਦਾ ਵਾ ਇਹਨਾਂ ਨੂੰ ਸੈੱਟ ਕਦੀ ਕੀਤਾ ਨਹੀਂ ਹੁਣ ਇੱਕ ਵਾਰੀ ਲਿਪੇ ਗਏ ਵਧੀਆ ਬਣ ਗਏ
चलो भाई आ डैडी ने बनाया टोंब जे विच ना ओ डैडी ने वधिया बनाया है ए फिर लिपना पैना एक चूल्हा नवा बनाता इधर ते एक ओ आपा पुराना ही लिपता देखो परे है ना किन्ना वधिया बन गया ओ भी रिपेयर हो गया इधर जेड़ा वा ए भी एक नवा चूल्हा हो गया दो चाहिए ही बनाते हुण चलो वधिया गल बन गई तो इधर तुहानू दस्या मैं बैड बनाने पे तीन बैड बन गए ये उत्ते शिमला मिर्च की पनीरी बीजनी आ एक बैड हो गया परे एक हो गया परे एक हो गया इन्हों उपर बी ए बीज के ना बाद उत्ते पराली रख के ए मतलब छाण के थोड़ी जी रूड़ी छाण के पहले बी ला के फिर रूड़ी थोड़ी छाण के फिर उत्ते पराली रख के फिर थोड़ा थोड़ा पानी पाना होंगे वेद जरा गमला जिद ना पानी पाई वो फिर इदा हौली हौली फिर दिनों दिन हो जाती है हूँ मैं नहा चलिया मैं ब्लॉग का एंड कर दिए मैं क्या रोज़ ब्लॉग पाया करिए अज जो हैगा है नैचुरल वो तुहाडे नाल शेयर करता तो चैनल नूं सबसक्राइब कर दो करके अस्सी के कर दो ते मिलांगे अगले ब्लॉग दे विच बाय।